ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਰਟਕਟਸ ਹਿਅਰ ਸਟੱਡੀ ਬਿਕਮਸ ਈਜ਼ੀਅਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਪ੍ਰੀ ਪ੍ਰਾਇਮਰੀ ਅਧਿਆਪਕਾਂ ਦੀ ਜਿਹੜੀ 83-93 ਅਸਾਮੀਆਂ ਦੇ ਭਰਨ ਦਾ ਨੋਟਿਸ ਆ ਚੁੱਕਿਆ ਸੀ, ਲੇਕਿਨ ਬਹੁਤ ਟਾਈਮ ਤੋਂ ਵੇਟ ਚੱਲ ਰਹੀ ਸੀ ਕਿ ਉਹਦਾ ਸਿਲੇਬਸ ਕਦੋਂ ਆਏਗਾ ਤਾਂ ਫਾਈਨਲੀ ਅੱਜ 5 ਜਨਵਰੀ 2021 ਨੂੰ ਉਸਦਾ ਸਿਲੇਬਸ ਜਿਹੜਾ ਹੈਗਾ ਉਸ ਰਿਲੇਟਿਡ ਨੋਟਿਸ ਆ ਚੁੱਕਿਆ। ਤਾਂ ਬਿਨਾਂ ਟਾਈਮ ਵੇਸਟ ਕਰਦੇ ਦੇਖਦੇ ਹਾਂ ਕਿ ਉਹ ਪੂਰਾ ਨੋਟਿਸ ਕੀ ਹੈਗਾ। 83-93 ਪ੍ਰੀ ਪ੍ਰਾਇਮਰੀ ਅਧਿਆਪਕਾਂ ਦੇ ਰਿਲੇਟਿਡ ਜਿਹੜਾ ਉਹਨਾਂ ਦੇ ਸਿਲੇਬਸ ਦੇ ਰਿਲੇਟਿਡ ਇਹ ਨੋਟਿਸ ਆਏਗਾ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਮੇਰੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ, ਜਿਸ ਦੇ ਨਾਲ ਆਉਣ ਵਾਲੀ ਸਾਰੀ ਲੇਟੈਸਟ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਜਾਵੇਗੀ। ਤਾਂ ਦੇਖਦੇ ਹਾਂ ਪਬਲਿਕ ਨੋਟਿਸ ਕੀ ਹੈਗਾ ਇਹ। ਸਿੱਖਿਆ ਭਰਤੀ ਡਾਇਰੈਕਟਰੇਟ ਪੰਜਾਬ ਵੱਲੋਂ ਪ੍ਰੀ ਪ੍ਰਾਇਮਰੀ ਅਧਿਆਪਕਾਂ ਦੀਆਂ 83-93 ਅਸਾਮੀਆਂ ਨੂੰ ਭਰਨ ਸੰਬੰਧੀ ਯੋਗ ਉਮੀਦਵਾਰਾਂ ਪਾਸੋਂ ਵਿਭਾਗ ਦੀ ਵੈਬਸਾਈਟ ਐਜੂਕੇਸ਼ਨ ਰਿਕਰੂਟਮੈਂਟ board.com ਰਾਹੀਂ ਆਨਲਾਈਨ ਅਰਜ਼ੀਆਂ ਦੀ ਮਿਤੀ 21/12/2020 ਤੱਕ ਮੰਗ ਕੀਤੀ ਗਈ ਸੀ। ਇਹਨਾਂ ਅਸਾਮੀਆਂ ਨੂੰ ਭਰਨ ਹਿੱਤ ਵਿਭਾਗ ਵੱਲੋਂ ਲਏ ਜਾਣ ਵਾਲੇ ਲਿਖਤੀ ਟੈਸਟ ਦਾ ਸਿਲੇਬਸ ਵਿਭਾਗ ਦੀ ਸਾਈਟ 'ਤੇ ਵੇਖਿਆ ਜਾ ਸਕਦਾ ਹੈ, ਯਾਨੀ ਕਿ ਸਿਲੇਬਸ ਜਿਹੜਾ ਹੈਗਾ ਉਹ ਇਸ ਸਾਈਟ 'ਤੇ ਪਾ ਦਿੱਤਾ ਗਿਆ। ਬਾਕੀ ਸ਼ਰਤਾਂ ਅਤੇ ਬਾਨਾ ਯਾਨੀ ਕਿ ਟਰਮਸ ਐਂਡ ਕੰਡੀਸ਼ਨਸ ਵਿਭਾਗ ਦੀ ਵੈਬਸਾਈਟ 'ਤੇ ਉਪਲਬਧ ਵਿਗਿਆਪਨ ਅਨੁਸਾਰ ਹੀ ਰਹਿਣਗੇ। ਤਾਂ ਟਰਮਸ ਐਂਡ ਕੰਡੀਸ਼ਨਸ ਉੱਦਾਂ ਹੀ ਰਹਿਣਗੇ। ਸਿਲੇਬਸ ਜਿਹੜਾ ਹੈਗਾ ਇਸ ਦਾ ਜਿਹੜਾ ਪ੍ਰੀ ਪ੍ਰਾਇਮਰੀ ਦਾ ਉਹ ਅਪਲੋਡ ਕਰ ਦਿੱਤਾ ਗਿਆ ਹੈ। ਇਹ ਸੀਗਾ ਨੋਟਿਸ। ਇੱਕ ਵਾਰ ਆਪਾਂ ਸਿਲੇਬਸ ਜਿਹੜਾ ਉਹ ਵੀ ਜ਼ਰੂਰ ਦੇਖ ਲੈਂਦੇ ਹਾਂ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣੇ ਸਾਹਮਣੇ ਜਿਹੜਾ ਸਿਲੇਬਸ ਹੈ ਓਪਨ ਹੋ ਚੁੱਕਿਆ। ਸਿਲੇਬਸ ਫॉर द ਰਿਕਰੂਟਮੈਂਟ ਟੈਸਟ ਆਫ 83-93 ਪੋਸਟ ਪ੍ਰੀ ਪ੍ਰਾਇਮਰੀ ਟੀਚਰਸ, ਜਿੱਥੇ ਦੇਖੋ ਲਿਖਿਆ ਹੋਇਆ ਕਿ ਤੁਹਾਡਾ ਜਿਹੜਾ ਟੈਸਟ ਹੋਏਗਾ ਉਹ 2 ਘੰਟੇ ਦਾ ਹੋਏਗਾ ਅਤੇ ਜਿਹੜੇ ਟੋਟਲ ਮਾਰਕਸ ਹੋਣਗੇ ਉਹ 100 ਨੰਬਰ ਦਾ ਜਿਹੜਾ ਉਹ ਹੋਏਗਾ। ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਜਿਹੜਾ ਟੋਪਿਕ ਉਹਨਾਂ ਨੇ ਦਿੱਤਾ, ਯਾਨੀ ਕਿ ਜਿਹੜਾ ਸਬਜੈਕਟ ਆਪਾਂ ਕਹਿ ਲੈਂਦੇ ਹਾਂ ਜਨਰਲ ਨੌਲੇਜ ਐਂਡ ਕਰੰਟ ਅਫੇਅਰਸ। ਆਪ ਆ ਜਨਰਲ ਨੌਲੇਜ ਐਂਡ ਕਰੰਟ ਅਫੇਅਰਸ। ਉਹਦੇ ਵਿੱਚ ਸਬ ਟੋਪਿਕਸ ਕਿਹੜੇ ਉਹਨਾਂ ਨੇ ਕੰਸੀਡਰ ਕਰਨਗੇ। ਕਰੰਟ ਅਫੇਅਰਸ ਉਹਦੇ ਵਿੱਚ ਕੰਸੀਡਰ ਕੀਤੇ ਜਾਣਗੇ। ਸੋਸ਼ਲ ਸਾਇੰਸ ਅਪ ਟੂ ਮੈਟ੍ਰਿਕ ਲੈਵਲ ਕੰਸੀਡਰ ਕੀਤੀ ਜਾਏਗੀ। ਹਿਸਟਰੀ, ਜਿਓਗ੍ਰਾਫੀ, ਪੋਲੀਟੀਕਲ ਸਾਇੰਸ, ਸਿਵਿਕਸ, ਇਕਨੋਮਿਕਸ ਉਹਦੇ ਵਿੱਚ ਕਵਰ ਹੋਏਗੀ। ਜਨਰਲ ਸਾਇੰਸ ਜਿਹੜੀ ਅਪ ਟੂ ਮੈਟ੍ਰਿਕ ਲੈਵਲ ਕਵਰ ਕੀਤੀ ਜਾਏਗੀ। ਉਸ ਤੋਂ ਇਲਾਵਾ ਸਪੋਰਟਸ, ਫੇਮਸ ਬੁੱਕਸ ਐਂਡ ਆਥਰਸ, ਫੇਮਸ ਡੇਟਸ, ਫੈਸਟੀਵਲਸ ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਸ ਜਨਰਲ ਨੌਲੇਜ ਦੇ ਵਿੱਚ ਕੰਸੀਡਰ ਕੀਤੇ ਜਾਣਗੇ। ਔਰ ਜਨਰਲ ਨੌਲੇਜ ਦਾ ਜਿਹੜਾ ਪੇਪਰ ਹੈ ਤੁਹਾਡਾ ਉਹ 15 ਨੰਬਰ ਦਾ ਇੱਥੇ ਆਊਗਾ। ਉਸ ਤੋਂ ਬਾਅਦ ਹੈ ਮੈਂਟਲ ਐਬਿਲਿਟੀ ਐਂਡ ਰੀਜ਼ਨਿੰਗ। ਮੈਂਟਲ ਐਬਿਲਿਟੀ ਦੇ ਵਿੱਚ ਅਰਥਮੈਟੀਕਲ ਰੀਜ਼ਨਿੰਗ, ਨੰਬਰ ਰੀਜ਼ਨਿੰਗ, ਰਿਲੇਸ਼ਨਸ਼ਿਪ ਕੰਸੈਪਟਸ ਵਗੈਰਾ ਇਹ ਸਾਰਾ ਕੁਝ ਜਿਹੜਾ ਹੈ ਮੈਂਟਲ ਰੀਜ਼ਨਿੰਗ ਤੁਹਾਡੇ ਪਾਸ ਉਰੇ 10 ਨੰਬਰ ਦੀ ਜਿਹੜੀ ਹੈ ਉਹ ਪੇਪਰ ਦੇ ਵਿੱਚ ਆਏਗੀ। ਤੀਸਰੇ ਨੰਬਰ 'ਤੇ ਲੈਂਗੁਏਜ ਪ੍ਰੋਫੀਸ਼ੈਂਸੀ, ਜਿਹਦੇ ਵਿੱਚ ਪੰਜਾਬੀ ਜਿਹੜੀ ਹੈ ਮੈਟ੍ਰਿਕ ਲੈਵਲ ਦੀ, ਇੰਗਲਿਸ਼ ਮੈਟ੍ਰਿਕ ਲੈਵਲ ਦੀ ਐਂਡ ਹਿੰਦੀ ਤਿੰਨੋਂ ਲੈਂਗੁਏਜਿਸ ਜਿਹੜੀਆਂ ਮੈਟ੍ਰਿਕ ਲੈਵਲ ਦੀਆਂ ਇੱਥੇ ਕੰਸੀਡਰ ਕੀਤੀਆਂ ਜਾਣਗੀਆਂ ਅਤੇ ਤਿੰਨੋਂ ਹੀ 5-5 ਨੰਬਰ ਦੀਆਂ ਇੱਥੇ ਆਉਣਗੀਆਂ, ਯਾਨੀ ਕਿ 5 ਨੰਬਰ ਦੀ ਪੰਜਾਬੀ, 5 ਦੀ ਇੰਗਲਿਸ਼ ਅਤੇ 5 ਦੀ ਹਿੰਦੀ। ਉਸ ਤੋਂ ਬਾਅਦ ਹੈ ਚਾਈਲਡ ਡਿਵੈਲਪਮੈਂਟ ਐਂਡ ਸਾਈਕੋਲੋਜੀ ਜਿਹੜਾ ਸਬਜੈਕਟ ਹੈ ਆਪਾਂ ਆਪਣੇ ਕੋਰਸ ਦੇ ਵਿੱਚ ਵੀ ਪੜ੍ਹਦੇ ਹਾਂ, ਉਹ ਉੱਥੇ ਪੂਰੀ ਜਿਹੜੀ ਹੈ 20 ਨੰਬਰ ਦੀ ਇੱਥੇ ਸਾਈਕੋਲੋਜੀ ਜਿਹੜੀ ਤੁਹਾਡੇ ਪੇਪਰ ਦੇ ਵਿੱਚ ਆਏਗੀ। ਇਸ ਤੋਂ ਬਾਅਦ ਆਪਣੇ ਪਾਸ ਹੈ ਸਬਜੈਕਟ ਨੰਬਰ ਯਾਨੀ ਕਿ 5ਵੇਂ ਨੰਬਰ 'ਤੇ ਪੋਲਿਸੀਜ਼ ਐਂਡ ਪ੍ਰੋਗਰਾਮਸ ਰਿਲੇਟਡ ਵਿਦ ਪ੍ਰੀ ਪ੍ਰਾਇਮਰੀ ਐਜੂਕੇਸ਼ਨ, ਜਿਸ ਦੇ ਵਿੱਚ ਹਿਸਟਰੀ ਐਂਡ ਫਿਲੋਸਫੀ ਆਫ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਕੰਸੀਡਰ ਕੀਤਾ ਜਾਏਗਾ। ਪੋਲਿਸੀਜ਼ ਐਂਡ ਪ੍ਰੈਕਟਿਸਿਜ਼ ਰਿਗਾਰਡਿੰਗ ਪ੍ਰੀ ਪ੍ਰਾਇਮਰੀ ਐਜੂਕੇਸ਼ਨ, ਸਪੈਸ਼ਲੀ ਪ੍ਰੈਕਟਿਸਿਜ਼ ਡਨ ਥਰੂ ਐਜੂਕੇਸ਼ਨ ਡਿਪਾਰਟਮੈਂਟ ਪੰਜਾਬ। ਪ੍ਰੀ ਪ੍ਰਾਇਮਰੀ ਐਜੂਕੇਸ਼ਨ ਇਨ ਨਿਊ ਨੈਸ਼ਨਲ ਪੋਲਿਸੀ ਔਨ ਐਜੂਕੇਸ਼ਨ 2020, ਤਾਂ ਜਿਹੜਾ ਕਿ ਹੁਣੇ ਨਿਊ ਐਜੂਕੇਸ਼ਨ ਨੈਸ਼ਨਲ ਪੋਲਿਸੀ ਆਈ ਸੀ ਉਹ ਵੀ ਇਸ ਦੇ ਵਿੱਚ ਕੰਸੀਡਰ ਕੀਤੀ ਜਾਏਗੀ। ਨੌਲੇਜ ਆਫ ਸਰਵਿਸਿਜ਼ ਐਂਡ ਪ੍ਰੋਗਰਾਮਸ ਫॉर ਚਿਲਡਰਨ 0 to 6 years old, ਇਹ ਟੋਟਲ ਜਿਹੜਾ ਹੈਗਾ ਤੁਹਾਡਾ ਸਬਜੈਕਟ ਪੋਲਿਸੀਜ਼ ਐਂਡ ਪ੍ਰੋਗਰਾਮਸ ਵਾਲਾ ਇਹ 15 ਨੰਬਰ ਦਾ ਤੁਹਾਡੇ ਪੇਪਰ ਦੇ ਵਿੱਚ ਆਏਗਾ। ਉਸ ਤੋਂ ਬਾਅਦ ਹੈ ਕਰਿਕੂਲਮ ਆਫ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਐਂਡ ਟੀਚਿੰਗ ਲਰਨਿੰਗ ਪ੍ਰੋਸੈਸ, ਤਾਂ ਇਹ ਜਿਹੜਾ ਸਬਜੈਕਟ ਹੈ ਵੀ ਇਹਦੇ ਵਿੱਚ ਕੰਸੀਡਰ ਕੀਤਾ ਜਾਏਗਾ। ਤਾਂ ਦੇਖੋ ਕੁਝ ਕੰਸੈਪਟ ਜਿਹੜੇ ਆਪਾਂ ਸਬਜੈਕਟਸ ਕਹੀਏ ਉਹ ਵਾਲੇ ਹੈ ਜੋ ਆਪਾਂ ਆਪਣੇ ਪੂਰੇ ਕੋਰਸ ਦੇ ਵਿੱਚ ਪੜ੍ਹਦੇ ਹਾਂ, ਜਿਵੇਂ ਸਾਈਕੋਲੋਜੀ ਹੋ ਗਿਆ, ਪੋਲਿਸੀਜ਼ ਪ੍ਰੋਗਰਾਮਸ ਵੀ ਉਸ ਦੇ ਵਿੱਚ ਕੰਸੀਡਰ ਕੀਤੇ ਗਏ। ਕਰਿਕੂਲਮ ਆਫ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਐਂਡ ਟੀਚਿੰਗ ਲਰਨਿੰਗ ਪ੍ਰੋਸੈਸ ਵੀ ਇਹਦੇ ਵਿੱਚ ਕੰਸੀਡਰ ਕੀਤੀ ਗਈ ਹੈ। ਇਹ ਟੋਟਲ ਜਿਹੜੀ ਹੈਗੀ ਉਹ 25 ਨੰਬਰ ਦੀ ਤੁਹਾਡੇ ਪੇਪਰ ਦੇ ਵਿੱਚ ਦੇਖਣ ਨੂੰ ਮਿਲੇਗੀ। ਓਵਰਆਲ ਆਪਾਂ ਦੇਖੀਏ ਤਾਂ 6 ਸਬਜੈਕਟ ਨੇ, ਤਾਂ ਤੁਸੀਂ ਦੇਖ ਸਕਦੇ ਹੋ 6 ਸਬਜੈਕਟ ਦੇ ਵਿੱਚੋਂ ਪਹਿਲਾ ਜਿਹੜਾ ਜਨਰਲ ਨੌਲੇਜ ਦਾ 15 ਨੰਬਰ ਦਾ, ਉਸ ਤੋਂ ਬਾਅਦ ਮੈਂਟਲ ਐਬਿਲਿਟੀ 10 ਨੰਬਰ ਦੀ, ਲੈਂਗੁਏਜ ਪ੍ਰੋਫੀਸ਼ੈਂਸੀ 5 ਨੰਬਰ ਦੀ ਪੰਜਾਬੀ, 5 ਦੀ ਇੰਗਲਿਸ਼ ਐਂਡ 5 ਦੀ ਹਿੰਦੀ, ਸਾਈਕੋਲੋਜੀ 20 ਨੰਬਰ ਦੀ, ਉਸ ਤੋਂ ਬਾਅਦ ਪੋਲਿਸੀਜ਼ ਐਂਡ ਪ੍ਰੋਗਰਾਮਸ 15 ਨੰਬਰ ਦੇ ਅਤੇ ਕਰਿਕੂਲਮ ਆਫ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਐਂਡ ਟੀਚਿੰਗ ਲਰਨਿੰਗ ਪ੍ਰੋਸੈਸ 25 ਨੰਬਰ ਦੀ। ਅਗਰ ਆਪਾਂ ਦੇਖੀਏ ਲੈਂਗੁਏਜ ਨੂੰ, ਇੱਥੇ ਜਿਵੇਂ ਇਹਨਾਂ ਨੇ ਕਿਹਾ ਹੈਗਾ 5 5 ਔਰ 5, ਤਾਂ 15 ਨੰਬਰ ਦੀ ਟੋਟਲ ਲੈਂਗੁਏਜ ਪ੍ਰੋਫੀਸ਼ੈਂਸੀ ਜਿਹੜੀ ਆ ਹੋ ਚੁੱਕੀ ਹੈ। ਸਾਈਕੋਲੋਜੀ ਨੂੰ ਵੀ ਅੱਛੀ ਜਿਹੜੀ ਵੇਟੇਜ ਇੱਥੇ ਦਿੱਤੀ ਗਈ ਹੈ 20 ਨੰਬਰ ਦੀ, ਔਰ ਉਸ ਤੋਂ ਬਾਅਦ ਪੋਲਿਸੀਜ਼ ਪ੍ਰੋਗਰਾਮਸ ਨੂੰ 15 ਨੰਬਰ ਦੀ ਵੇਟੇਜ ਹੈ, ਔਰ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਦਾ ਕਰਿਕੂਲਮ ਆਫ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਐਂਡ ਟੀਚਿੰਗ ਨੂੰ 25 ਨੰਬਰ ਦੀ ਵੇਟੇਜ ਹੈ। ਤਾਂ ਜ਼ਿਆਦਾ ਇੰਪੋਰਟੈਂਸ ਜਿਹੜੀ ਹੈ ਇਹਨਾਂ ਚੀਜ਼ਾਂ ਨੂੰ ਦਿੱਤੀ ਗਈ। ਉੱਪਰ ਜਿਹੜਾ ਜਨਰਲ ਨੌਲੇਜ ਹੈ ਉਹ ਵੀ 15 ਨੰਬਰ ਦੀ ਹੈ, ਔਰ ਮੈਂਟਲ ਐਬਿਲਿਟੀ ਆਪਣੀ 10 ਨੰਬਰ ਦੀ ਹੈ। ਇਹ ਸੀਗਾ ਜੀ ਪੂਰਾ ਸਿਲੇਬਸ। ਇੱਕ ਵਾਰ ਮੈਂ ਤੁਹਾਨੂੰ ਇਹ ਜਿਹੜਾ ਨੋਟੀਫਿਕੇਸ਼ਨ ਹੈ ਉਹ ਇੱਥੇ ਦਿਖਾ ਦਿੱਤਾ ਹੈਗਾ ਕਿ ਜਿਹੜਾ ਸਿਲੇਬਸ ਹੈ ਉਹ ਅਪਲੋਡ ਹੋ ਚੁੱਕੇ। ਇਸ ਦੇ ਅਕੋਰਡਿੰਗ ਤੁਸੀਂ ਆਪਣੀ ਜਿਹੜੀ ਪ੍ਰੈਪਰੇਸ਼ਨ ਹੈ ਉਹ ਹੁਣ ਸ਼ੁਰੂ ਕਰ ਸਕਦੇ ਹੋ। ਕਾਫੀ ਵੇਟ ਚੱਲ ਰਹੀ ਸੀਗੀ ਕਿ ਕਦੋਂ ਪ੍ਰੀ ਪ੍ਰਾਇਮਰੀ ਟੀਚਰ ਦਾ ਜਿਹੜਾ ਸਿਲੇਬਸ ਹੈ ਉਹ ਆਏਗਾ, ਤਾਂ ਫਾਈਨਲੀ ਉਹ ਅਪਲੋਡ ਹੋ ਚੁੱਕਿਆ ਹੈਗਾ। ਅਤੇ ਇਹ ਸੀਗੀ ਜੀ ਨੋਟੀਫਿਕੇਸ਼ਨ ਪ੍ਰੀ ਪ੍ਰਾਇਮਰੀ ਦੇ ਟੀਚਰਸ ਦੇ ਰਿਲੇਟਿਡ। ਲੇਕਿਨ ਮੈਂ ਇੱਕ ਹੋਰ ਜਿਹੜੀ ਵੀਡੀਓ ਇਸ 'ਤੇ ਜ਼ਰੂਰ ਲੈ ਕੇ ਆਊਂਗੀ, ਜਿਸ ਦੇ ਵਿੱਚ ਆਪਾਂ ਡਿਟੇਲਡ ਇਸ ਦੀ ਜਿਹੜੀ ਹੈ ਪੂਰੀ ਗੱਲ ਕਰਾਂਗੇ ਸਿਲੇਬਸ ਦੀ, ਕਿ ਕੀ ਕੁਛ ਸਿਲੇਬਸ ਦੇ ਵਿੱਚ ਇਨਕਲੂਡ ਕੀਤਾ ਜਾਏਗਾ, ਕੀ ਕੁਛ ਆਪਾਂ ਚੀਜ਼ਾਂ ਇਹਦੇ ਵਿੱਚ ਪੜ੍ਹਨੀਆਂ ਨੇ ਆਪਣੇ ਪੇਪਰ ਲਈ। ਤਾਂ ਉਹ ਸਾਰੀ ਡਿਟੇਲਡ ਇਨਫੋਰਮੇਸ਼ਨ ਜਿਹੜੀ ਹੈਗੀ ਮੈਂ ਆਪਣੀ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਲੈ ਕੇ ਆਊਂਗੀ। ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਥੈਂਕ ਯੂ।